ਨਾਮ ਸਤਿਨਾਮ ਕਰਤਾ ਪੁਰਖ ਕਰਤਾ ਪੁਰਖ ਨਿਰਭਉ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਅਜੂਨੀ ਸੈਭੰ ਪ੍ਰਸਾਦ ਜਪ ਗੁਰਪ੍ਰਸਾਦ ਜਪ ਆਦਿ ਸਚ ਆਦਿ ਸਚ ਜੁਗਾਦ ਸਚ ਜੁਗਾਦ ਸਚ ਹੈ ਵੀ ਸਚ ਸਚ ਨਾਨਕ ਹੋਸੀ ਵੀ ਸਚ ਨਾਨਕ ਹੋਸੀ ਨਾਨਕ ਹੋਸੀ ਵੀ ਸੱਚ ਨਾਨਕ ਹੋਸੀ ਵੀ ਸੱਚ। ਜਗ ਫਿਰ ਮੈਂ ਦੇਖਿਆ ਹਰੇ ਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰੇ ਕੋ ਦਾਤਾ ਹਰੇ ਕੋ ਦਾਤਾ ਹਰੇ ਕੋ ਦਾਤਾ ਹਰੀ ਕੋ ਦਾਤਾ ਹਰੀ ਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰੀ ਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰੀ ਕੋ ਦਾਤਾ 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 ਸਭ ਜਗ ਫਿਰ ਮੈਂ ਦੇਖਿਆ ਹਰੀ ਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰੇ ਕੋ ਦਾਤਾ ਉਪਾਏ ਕਿਤੇ ਨੂੰ ਪਾਈਏ ਉਪਾਏ ਕਿਤੇ ਨ ਪਾਈਏ ਹਰ ਕਰਮ ਵਿਧਾਤਾ ਉਪਾਏ ਕਿਤੇ ਨ ਪਾਈਏ ਹਰ ਕਰਮ ਵਿਧਾ
दाता हर करुण विदाता हरि को दाता हर करुण विधाता हरि को दाता सब जग फिर मैं देखिया हर को दाता को दाता
ਚੜਨਾ ਅਗਨ ਬੁਝੀ ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰਨਾਤਾ ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਅੰਮ੍ਰਿਤ ਸਰਨਾਤਾ ਸਭ ਜਗ ਫਿਰ ਮੈਂ ਦੇਖਿਆ ਹਰੇ ਕੋ ਦਾਤਾ ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ ਦਾਤਾ
हरी को दाता, हरी को दाता, हरी को दाता। अब जग फिर में देखे हरी को दाता, अब जग फिर में देखे हरी को दाता। थापिया न जाए, थापिया न जाए, कीता न होए, आपे आप निरंजन सोए, जिन से वे आतिन पाया मान, जिन से वे आतिन पाया मान, नानक गाविए गुणी निधान, गाविए सुनिए मन रखिए भावो, दुख पर हर सुख घर ले जाए। गुरु नानक सच्चे पातशाह जप जी साहब दी बाणी विच बख्शिश करते हैं, थापिया ना जाए, कीता ना होए, आपे आप निरंजन सो। ओ परमेश्वर, ਜੋ ਕਿਸੇ ਦਾ ਥਾਪਿਆ ਹੋਇਆ ਨਹੀਂ ਹੈ, ਜੋ ਆਪਣੇ ਆਪ ਵਿੱਚੋਂ ਉਤਪੰਨ ਹੋਇਆ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਨ੍ਹਾਂ ਨੇ ਵੀ ਉਸ ਨਿਰੰਕਾਰ ਦੀ, ਉਸ ਪ੍ਰਭੂ ਦੇ ਘਰ ਦੀ ਸੇਵਾ ਕੀਤੀ ਹੈ, ਸਿਮਰਨ ਕੀਤਾ ਹੈ, ਉਹਨਾਂ ਦਾ ਇਸ ਸੰਸਾਰ ਵਿੱਚ ਵੀ ਮੁੱਖ ਉਜਲਾ ਹੋਇਆ ਹੈ, ਉਹਨਾਂ ਦਾ ਦਰਗਾਹ ਵਿੱਚ ਵੀ ਮੁੱਖ ਉਜਲਾ ਹੋਇਆ। ਸਾਧ ਸੰਗਤ ਬੋਲੋ ਸ੍ਰੀ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਹਜ਼ੂਰ ਗੁਰੂ ਨਾਨਕ ਪਾਤਸ਼ਾਹ ਗਰੀਬ ਨਿਵਾਜ ਬਖਸ਼ਿਸ਼ ਕਰਦੇ ਹਨ, ਜਿਨ੍ਹਾਂ ਨੇ ਵੀ ਸਤਸੰਗਤ ਵਿੱਚ ਬੈਠ ਕੇ ਉਸ ਹਰੀ ਦੇ ਗੁਣ ਗਾਏ, ਉਸ ਦਾ ਨਾਮ ਸਿਮਰਨ ਕੀਤਾ ਹੈ, ਨਾਮ ਜਪਿਆ, ਸੁਣਿਐ, ਗਾਵੀਐ, ਸੁਣਿਐ, ਮਨ ਰੱਖੀਏ ਭਾਉ, ਉਹ ਦਾਤਾ ਕੈਸਾ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਗਾਵੀਐ ਸੁਣੀਏ ਮਨ ਰੱਖੀਏ ਭਾਉ, ਦੁੱਖ ਪਰ ਹਰ ਸੁਖ ਘਰ ਲੈ ਜਾਏ। ਉਹ ਪਰਮੇਸ਼ੁਰ ਇਤਨਾ ਬੇਅੰਤ ਹੈ ਕਿ ਉਸਦੇ ਦਰ ਤੇ ਕੋਈ ਆ ਕੇ ਨਾਮ ਜਪੇ, ਸੇਵਾ ਕਰੇ, ਸਿਮਰਨ ਕਰੇ, ਔਰ ਫਿਰ ਪ੍ਰਭੂ ਦੇ ਅੱਗੇ ਆਪਣੀਆਂ ਦੁੱਖਾਂ ਦੀਆਂ ਪੰਡਾਂ ਰੱਖ ਦੇਵੇ, ਆਪਣੇ ਦੁੱਖ ਰੱਖ ਦੇਵੇ ਪਰਮੇਸ਼ਵਰ ਅੱਗੇ, ਔਰ ਉਸਦੇ ਬਦਲੇ ਪਰਮੇਸ਼ਵਰ ਉਸਨੂੰ ਸੁੱਖਾਂ ਦੀਆਂ ਝੋਲੀਆਂ ਭਰ ਕੇ ਦੇ ਦਿੰਦਾ ਹੈ। ਗਾਵੀਐ
सुनिए मन रखिए पाओ दुख पर हर सुख घर ले जाए दुख इथे रख जा। गुरु नानक पातशाह कहिंदे हन दुख मेरे कोल रख जा ते उस दे बदले सुख ले जा कर। लेकिन एक शर्त है ए दुखां दे बदले सुख मैं तां देंदा हां जे तू सत संगत विच बह के जपे सतनाम श्री वाहे। गाविए सुनिए मन रखिए पाओ जो तू गा रहे संगत विच बह के जो तू सुन रहे उसनु अपने हिरदे विच वसा लै। गाविए सुनिए मन रखिए पाओ दुख पर हर सुख घर लै जाए। गाविए सुनिए मन रखिए पाओ दुख पर हर सुख घर ले जाए गुरमुख नादन गुरमुख वेदन गुरमुख रया समाए गुर ईसर गुर गोरख ब्रह्मा गुर पार्वती माई जे हो जाना आखा नाई कहना कथन न जाई गुरा इक दे बुझाई सबना जिया का इक दाता सबना जिया का इक दाता सो मैं विसर न जाई सब जग फिर मैं देखिया हर को दाता सब जग फिर मैं देखिया हर को दाता हर को दाता हर को दाता हर को दाता हर फिर मैं देखिया हर इको दाता जग फिर मैं देखिया हर इको दाता सब जग फिर मैं देखिया हर इको दाता ਖਿਓਰੀ ਉੱਚਾ ਮੋਹਿਨ ਸਭ ਤੇ ਉੱਚਾ ਮੈਂ ਪੇਖਿਓਰੀ ਉੱਚਾ ਮੋਹਿਨ ਸਭ ਤੇ ਉੱਚਾ ਆਨ ਨ ਸੰਸਰ ਕੋ ਲਾਗੇ ਢੂੰਡ ਰਹੇ ਹਮ ਮੂਚਾ ਬਹੁ ਬੇਅੰਤ ਅਤ ਬਡੋ ਗਾਹਿਰੋ ਥਾਉ ਨਹੀਂ ਅਗਹੂਚਾ
तोल न तुलिए मोल न मुलिए, तोल न तुलिए मोल न मुलिए, कत पाइए मन रूचा खोजी असंखा अनिकत पंखा, बिन गुरु नहीं पहुंचा कहु नानक कृपा करी ठाकुर, मिल साधु रस गुंचा सब जग फिर में देखेया हर एक को दाता, जग फिर में देखेया हर एक को दाता, सब जग फिर में देखेया हर एक को दाता, सब जग फिर में हरि को दाता, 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 हरि को दरबारा अति ऊंचा तां का दरबारा, अंत नहीं किछ पारा वारा, कोट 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 लख धावे इक तिल तां का महल न पावे, सुहावी कौन सुहेला जित प्रभु मेला, लाख भगत जा को आराधे, लाख भगत जा को आराधे, लाख तपी सर तप ही साधे, लाख जोगी सर करते जोगा, लाख भोगी सर भोगे भोगा, घट घट वसे जाने थोड़ा, है कोई साजन परदा तोरा, करो जतन जुए होए मेहरुआना, ता को देई जियो कुर्बाना, फिरत फिरत संतन पे आया, फिरत फिरत संतन पे आया, दुख प्रम हमरा सगल मिटाया, महल बुलाया, महल बुलाया प्रभ अमृत बुंचा, कहु नानक प्रभ मेरा ऊंचा, कहु नानक प्रभ मेरा ऊंचा, सब जग फिर मैं देखेया हर एक को दाता, जब सब जग फिर मैं
ਦਰ ਹੋਰ ਕਿਤੇ ਨਹੀਂ ਹੈ। ਸਾਥ ਸੰਗਤ ਬੋਲੋ ਸ੍ਰੀ। ਜਿੱਥੇ ਕੋਈ ਦੀਨ ਨਿਮਾਣਾ, ਜਿਸ ਨੂੰ ਕਿਤੇ ਕੋਈ ਥਾਂ ਨਾ ਮਿਲਦੀ ਹੋਵੇ, ਜਿਸ ਨੂੰ ਕਿਤੇ ਕੋਈ ਜਗ੍ਹਾ ਨਾ ਮਿਲਦੀ ਹੋਵੇ, ਗੁਰੂ ਨਾਨਕ ਦੇ ਦਰ ਤੇ ਆ ਜਾਵੇ, ਉਸ ਨੂੰ ਥਾਂ ਮਿਲ ਜਾਂਦੀ ਹੈ, ਜਗ੍ਹਾ ਮਿਲ ਜਾਂਦੀ। ਤਾਂ ਬਾਣੀ ਵਿੱਚ ਤੈਨੂੰ ਆਖਿਆ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ। ਸਾਰੇ ਜਪੋ ਨਾ ਬਈ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੇ। ਅੱਜ ਹਰਿਮੰਦਰ ਸਾਹਿਬ ਦੇ ਬਾਹਰ ਖੜੋਤਾ ਆ ਗਰੀਬ ਭਾਈ ਸੋਮ, ਜੋ ਛਾਬਾ ਲਾ ਕੇ ਉੱਪਰ ਕੁਝ ਸਮਾਨ ਰੱਖ ਕੇ ਵੇਚਦਾ ਹੈ, ਤੇ ਜੋ ਤਿਆੜੀ ਵਟਕ ਕਰਦਾ ਹੈ, ਵਿਕਰੀ ਕਰਦਾ ਹੈ, ਉਹਦੇ ਵਿੱਚੋਂ
ਜੋ ਨਫਾ ਹੁੰਦਾ ਹੈ ਉਹਦੇ ਨਾਲ ਆਪਣਾ ਨਿਰਵਾਹ ਕਰਦਾ। ਇੱਥੇ ਹਰਿਮੰਦਰ ਸਾਹਿਬ ਦੀ ਕਾਰ ਸੇਵਾ ਕਰਾ ਰਹੇ ਹਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ। ਭਾਈ ਸੋਮੇ ਨੇ ਅੱਜ ਜਿਤਨੀ ਵਟਕ ਕੀਤੀ, ਸ਼ਾਮਾਂ ਨੂੰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦੋਂ ਉੱਥੋਂ ਦੀ ਟਹਿਲਦੇ ਹੋਏ ਨਿਕਲੇ ਤੇ ਨਜ਼ਰ ਭਾਈ ਸੋਮੇ ਤੇ ਜਾ ਪਈ। ਆਖਿਆ, ਸੋਮਿਆ ਭਾਈ ਪਿਆਰਿਆ, ਕਿਤਨੀ ਕੁ ਵਟਕ ਹੋਈ ਹੈ, ਲਿਆ ਸਾਨੂੰ ਦੇ ਦੇ। ਸਾਧ ਸੰਗਤ ਬੋਲੋ, ਸ੍ਰੀ ਸੋਢੀ ਸੁਲਤਾਨ ਗੁਰੂ ਰਾਮਦਾਸ ਪਾਤਸ਼ਾਹ ਜਿਹਦੇ ਦਰਬਾਰ ਦੇ ਬਾਹਰ ਲਕਸ਼ਮੀ ਹੱਥ ਬੰਨ ਕੇ ਖੜੋਤੀ ਹੈ, ਕੁੱਲ ਦੇਵੀ ਦੇਵਤਾ ਜਿਸ ਦੇ ਹੁਕਮ ਵਿੱਚ ਹਨ, ਸਾਰੀ ਕਾਇਨਾਤ ਜਿਸ ਦੇ ਹੁਕਮ ਦੇ ਵਿੱਚ ਹੈ, ਉਹ ਗਰੀਬ ਸੋਮੇ ਦੇ ਕੋਲੋਂ ਵਟਕ ਮੰਗ ਰਿਹਾ। ਸੋਮੇ ਨੇ ਅੱਜ ਜਿਤਨੀ ਵਟਕ ਕੀਤੀ ਸੀ, ਆ ਦੋ ਚਾਰ ਪੈਸੇ ਜੋ ਵੱਟੇ ਸਨ ਸਸਤੇ ਜ਼ਮਾਨੇ ਵਿੱਚ, ਉਹ ਗੁਰੂ ਰਾਮਦਾਸ ਜੀ ਦੀ ਤਲੀ ਤੇ ਰੱਖ ਦਿੱਤੇ। ਲਓ ਗਰੀਬ ਨਿਵਾਜ, ਅੱਜ ਇਤਨੀ ਕੁ ਵਟਕ ਹੋਈ ਹੈ। ਸਾਹਿਬ ਜੀ ਲੈ ਕੇ ਚਲੇ ਗਏ। ਵੇਖਣੀ ਤੀ ਸਿੱਖ ਦੀ ਭਾਵਨਾ ਸੀ ਕਿ ਏਡੀ ਗਰੀਬੀ ਵਿੱਚ ਵੀ ਜੇ ਗੁਰੂ ਇਮਤਿਹਾਨ ਲਵੇ ਸਿੱਖ ਕੋਲੋਂ, ਤਾਂ ਸਿੱਖ ਦੇਣ ਵਿੱਚ ਪਿੱਛੇ ਤਾਂ ਨਹੀਂ ਹਟਦਾ। ਦਸ ਵਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾ, ਏਕ ਵੀ ਨਾ ਦੇ ਦਸ ਵੀ ਹਿਰਲੇ, ਤੋ ਮੂੜਾ ਕੋ ਕਹਾ ਕਰੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਾਧ ਨਮਸਕਾਰ। ਆ ਸਾਰੀਆਂ ਹੀ ਵਸਤੂਆਂ ਗੁਰੂ ਨੇ ਦਿੱਤੀਆਂ ਹਨ, ਔਰ ਜੇ ਕਿਤੇ ਉਹ ਵਿੱਚੋਂ ਕੁਝ ਇੱਕ ਲੈ ਲਵੇ, ਮੰਗ ਲਵੇ, ਤਾਂ ਫਿਰ ਉਦਾਸ ਕਿਉਂ ਹੋ ਜਾਣਾ। ਨਾ ਭਾਈ, ਤੇਰੀ ਭਾਵਨਾ ਤਾਂ ਐਸੀ ਹੋਵੇ, ਗੁਰੂ ਕੇ ਸਿੱਖ ਦੀ ਭਾਵਨਾ ਐਸੀ ਹੋਵੇ ਕਿ ਜਿਸ ਕੀ ਬਸਤ ਇਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਤੇ, ਉਸ ਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਉਹ ਸਾਹਿਬ ਤਾਂ ਸਦਾ ਦਿਆਲ ਹੈ। ਤੇ ਇੱਥੇ ਹਰਿਮੰਦਰ ਸਾਹਿਬ ਦੇ ਬਾਹਰ ਭਾਈ ਸੋਮਾ ਹਰ ਵੇਲੇ ਬਹਿ ਕੇ ਇਹੀ ਸ਼ਬਦ ਗਾਉਂਦਾ ਰਹਿੰਦਾ, ਕਿਹੜਾ? ਆਓ ਪਿਆਰ ਨਾਲ ਪੜੀਏ। ਸਭ ਜਗ ਫਿਰ ਮੈਂ ਦੇਖਿਆ ਹਰੇ ਕੋ ਦਾਤਾ, ਸਭ ਜਗ ਫਿਰ ਮੈਂ ਦੇਖਿਆ ਹਰੇ ਕੋ ਦਾਤਾ, ਹਰੀ ਕੋ ਦਾਤਾ, ਹਰੀ ਕੋ ਦਾਤਾ, ਹਰੀ ਕੋ ਦਾਤਾ, ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ, ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ, ਹਰ ਇੱਕੋ ਦਾਤਾ, ਹਰ ਇੱਕੋ ਦਾਤਾ, ਹਰ ਇੱਕੋ ਦਾਤਾ। ਸਤਿਨਾਮ ਵਾਹਿਗੁਰੂ।
हरि को दाता
ਅੱਜ ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਟਕ ਲੈ ਕੇ ਚਲੇ ਗਏ, ਮਨ ਵਿੱਚ ਜਰਾ ਜਾ ਵੀ ਵਿਚਾਰ ਨਾ ਆਇਆ ਕਿ ਮੈਂ ਗਰੀਬ ਕੋਲ ਹੈ ਹੀ ਕੀ ਜੋ ਗੁਰੂ ਮੇਰੀ ਵਟਕ ਵੀ ਲੈ ਗਿਆ। ਭਾਈ ਸੋਮਾ ਸ਼ੁਕਰ ਕਰ ਰਿਹਾ ਹੈ, ਸੱਚੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿੱਡੀ ਕੁ ਮਿਹਰ ਕੀਤੀ ਜੇ ਅੱਜ ਆਪ ਚੱਲ ਕੇ ਮੇਰੇ ਗਰੀਬ ਦੇ ਕੋਲ ਆਏ ਤੇ ਮੇਰੀ ਕੋਡੀ ਨੂੰ ਭਾਗਾਂ ਵਾਲੀ ਬਣਾ ਦਿੱਤਾ। ਆਪ ਦੇ ਦਰ ਤੇ ਜੇ ਮੇਰੇ ਘਰ ਦੀ, ਆਪ ਦੇ ਦਰ ਤੇ ਜੇ ਮੇਰੀ ਮਾਇਆ ਸਫਲ ਹੋ ਜਾਵੇ ਤਾਂ ਹੋਰ ਸਿੱਖ ਨੂੰ ਕੀ ਚਾਹੀਦਾ। ਸਾਧ ਸੰਗਤ ਬੋਲੋ ਸ੍ਰੀ। ਅਗਲੇ ਦਿਨ ਫਿਰ ਸੋਮਾ ਆਪਣਾ ਸ਼ਾਬਾ ਲਗਾ ਕੇ ਬੈਠਾ ਤੇ ਜੋ ਕੁਝ ਵਟਕ ਹੋਈ, ਸਾਹਿਬ ਜੀ ਫਿਰ ਆ ਗਏ। ਸੋਮਿਆ ਜੀ ਪਾਤਸ਼ਾਹ ਲਿਆ ਬਾਈ, ਅੱਜ ਵੀ ਜਿਤਨੀ ਕੁ ਵਟਕ ਹੋਈ ਹੈ ਸਾਨੂੰ ਦੇ ਦੇ। ਫਿਰ ਵਟਕ ਸਾਹਿਬ ਜੀ ਦੇ ਅੱਗੇ ਰੱਖ ਦਿੱਤੀ। 6 ਦਿਨ ਗੁਰੂ ਰਾਮਦਾਸ ਪਾਤਸ਼ਾਹ ਇਸੇ ਤਰ੍ਹਾਂ ਆਉਂਦੇ ਰਹੇ, ਭਾਈ ਸੋਮੇ ਕੋਲੋਂ ਵਟਕ ਲੈ ਜਾਂਦੇ ਰਹੇ, ਲੇਕਿਨ ਇੱਕ ਦਿਨ ਵੀ ਮਨ ਵਿੱਚ ਵਿਚਾਰ ਨਾ ਆਇਆ ਕਿ ਗੁਰੂ ਆ ਕੀ ਕੌਤਕ ਕਰ ਰਿਹਾ। ਬਸ ਇਹ ਸ਼ੁਕਰ ਕਰੇ ਸੋਮਾ ਕਿ ਸ਼ੁਕਰ ਹੈ ਮੈਂ ਗੁਰੂ ਸੱਚੇ ਪਾਤਸ਼ਾਹ ਦੇ ਲੇਖੇ ਵਿੱਚ ਕੁਝ ਲਾ ਰਿਹਾ ਹਾਂ। ਅੱਜ ਗੁਰੂ ਰਾਮਦਾਸ ਪਾਤਸ਼ਾਹ ਜਦੋਂ ਆਏ ਤਾਂ ਸੋਮੇ ਨੇ ਜੋ ਕੁਝ ਵੱਟਿਆ ਸੀ ਪਹਿਲੇ ਹੀ ਆਪਣੇ ਹੱਥਾਂ ਵਿੱਚ ਉਹ ਭੇਟਾ ਲੈ ਕੇ ਖੜੋਤਾ। ਜਿਸ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਆਏ ਤਾਂ ਸੋਮੇ ਨੇ ਉਹ ਕੌਡੀਆਂ ਜੋ ਵੱਟੀਆਂ ਸਨ ਦਿਨ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਰੱਖ ਦਿੱਤੀ। ਲੋ ਗਰੀਬ ਨਿਵਾਜ ਭੇਟਾ ਹਾਜ਼ਰ ਹੈ। ਸੋਢੀ ਸੁਲਤਾਨ ਗੁਰੂ ਰਾਮਦਾਸ ਪਾਤਸ਼ਾਹ ਮੁਸਕਰਾਏ, ਕਹਿਣ ਲੱਗੇ ਸੋਮਿਆਂ ਅੱਜ ਅਸੀਂ ਕੁਝ ਲੈਣ ਨਹੀਂ ਆਏ, ਅੱਜ ਅਸੀਂ ਕੁਝ ਦੇਣ ਆਏ ਹਾਂ। ਸਾਧ ਸੰਗਤ ਬੋਲੋ ਸ੍ਰੀ। ਸੋਮਿਆਂ ਅਸੀਂ ਤਾਂ ਵੇਖਣਾ ਚਾਹੁੰਦੇ ਸਾਂ ਕਿ ਮੇਰਾ ਸਿੱਖ ਕਿਸ ਜਮਾਤ ਦਾ ਹੈ, ਕਿਉਂਕਿ ਜਿਤਨੀ ਕੁ ਜਮਾਤ ਹੋਵੇ, ਜਿਤਨੀ ਸ਼ੈ ਲੈਣ ਦਾ ਅਧਿਕਾਰੀ ਹੋਵੇ, ਉਸ ਭਾਂਡੇ ਵਿੱਚ ਉਤਨੀ ਹੀ ਵਸਤੂ ਪਾ ਸਕਦੀ ਹੈ। ਤਾਂ ਬਾਬਾ ਆਨੰਦ ਸਿੰਘ ਜੀ ਮਹਾਰਾਜ ਆਪ ਕਿਹਾ ਕਰਦੇ ਸਨ, ਤੂੰ ਗੁਰੂ ਨਾਨਕ ਦੇ ਦਰ ਤੇ ਭਾਵਨਾ ਦਾ, ਜਿਤਨੀ ਵੱਡੀ ਭਾਵਨਾ ਦਾ ਝੋਲ ਲੈ ਕੇ ਆਵੇਗਾ, ਗੁਰੂ ਨਾਨਕ ਓਡੀਆਂ ਤੇਰੇ ਝੋਲ ਵਿੱਚ ਬਖਸ਼ੀਸ਼ਾਂ ਤੇ ਬਰਕਤਾਂ ਪਾਵੇਗਾ। ਆ ਜਿਸ ਦੀ ਜਿਤਨੀ ਭਾਵਨਾ ਦੀ ਝੋਲ ਛੋਟੀ, ਉਤਨੀਆਂ ਬਖਸ਼ੀਸ਼ਾਂ ਘੱਟ। ਜਿਤਨਾ ਜਿਸਦਾ ਭਾਂਡਾ ਵੱਡਾ, ਉਤਨੀਆਂ ਗੁਰੂ ਨਾਨਕ ਦੇ ਦਰ ਤੋਂ ਬਖਸ਼ੀਸ਼ਾਂ ਵੱਧ। ਸਾਧ ਸੰਗਤ ਬੋਲੋ ਸ੍ਰੀ।
ਸਾਈਂ ਬਾਬਾ ਜੀ ਕਿਆ ਕਰਦੇ ਸਨ, ਜਿਸ ਦੀ ਜਿਤਨੀ ਭਾਵਨਾ ਵੱਡੀ ਉਤਨਾ ਗੁਰੂ ਨਾਨਕ ਉਸਦੇ ਨੇੜੇ, ਜਿਸ ਦੀ ਜਿਤਨੀ ਭਾਵਨਾ ਘੱਟ ਗੁਰੂ ਨਾਨਕ ਉਸਦੇ ਕੋਲੋਂ ਉਤਨਾ ਹੀ ਦੂਰ ਹੋ ਜਾਂਦਾ। ਸਾਧ ਸੰਗਤ ਬੋਲੋ ਸ੍ਰੀ। ਅੱਜ ਗੁਰੂ ਰਾਮਦਾਸ ਪਾਤਸ਼ਾਹ ਸੋਮੇ ਦੀ ਭਾਵਨਾ ਤੂੰ ਵੇਖ ਕੇ ਆਪ ਚੱਲ ਕੇ ਬਖਸ਼ੀਸ਼ਾਂ ਦੇਣ ਆਏ ਹੋਏ ਹਨ। ਸੋਮਿਆ ਜੀ ਪਾਤਸ਼ਾਹ ਬਈ ਤੂੰ ਸਾਡਾ ਸ਼ਾਹ ਹੈ ਨਾ ਗਰੀਬ ਨਿਵਾਜ, ਆਪ ਸ਼ਹਿਨ ਸ਼ਾਵਾਂ ਦੇ ਸ਼ਹਿਨ ਸ਼ਾਹ ਹੋ, ਮੈਂ ਤਾਂ ਤੇਰੇ ਦਰ ਦਾ ਇੱਕ ਨਿਮਾਣਾ ਜਾ ਝਾੜੂ ਵਰਦਾਰ ਹਾਂ। ਨਹੀਂ ਸੋਮਿਆ ਬਈ ਸੱਚ ਦੱਸ, ਬਈ ਜੇ ਕਿਸੇ ਕੋਲੋਂ ਧਨ ਲਈਏ ਤਾਂ ਧਨ ਲੈਣ ਵਾਲਾ ਸ਼ਾਹ ਹੋਇਆ ਕਿ ਧਨ ਦੇਣ ਵਾਲਾ ਸ਼ਾਹ ਹੋਇਆ? ਗਰੀਬ ਨਿਵਾਜ ਆਪ ਸ਼ਹਿਨ ਸ਼ਾਵਾਂ ਦੇ ਸ਼ਹਿਨ ਸ਼ਾਹ ਹੋ, ਮੈਨੂੰ ਹੋਰ ਕੁਝ ਨਹੀਂ ਪਤਾ। ਨਹੀਂ ਸੋਮਿਆ ਬਈ ਸਾਡੀ ਗੱਲ ਦਾ ਜਵਾਬ ਦੇ, ਜਿਹਦੇ ਕੋਲ ਧਨ ਲਈਏ ਉਹ ਸ਼ਾਹ ਹੋਇਆ, ਜੇ ਧਨ ਲੈਣ ਵਾਲਾ ਸ਼ਾਹ ਹੋਇਆ? ਗਰੀਬ ਨਿਵਾਜ ਇਸ ਤਰ੍ਹਾਂ ਤਾਂ ਜੋ ਧਨ ਦੇਵੇ ਉਹ ਸ਼ਾਹ ਹੈ ਲੈਣ ਵਾਲੇ ਦਾ। ਤਾਂ ਸੋਮਿਆ ਅਸੀਂ ਤੇਰੇ ਪਾਸੋਂ ਲਿੱਤਾ, ਇਸ ਵਾਸਤੇ ਤੂੰ ਸਾਡਾ ਸ਼ਾਹ ਹੋਇਆ? ਨਾ ਗਰੀਬ ਨਿਵਾਜ, ਮੈਂ ਤਾਂ ਤੇਰੇ ਦਰ ਦਾ ਸੇਵਾਦਾਰ ਬਣ ਜਾਵਾਂ, ਥੋੜੀ ਗੱਲ ਹੈ। ਨਾ ਸੋਮਿਆ ਬਈ ਹੁਣ ਤੂੰ ਦੱਸ, ਜੇ ਲੈਣ ਵਾਲਾ ਸ਼ਾਹ ਕੇ ਦੇਣ ਵਾਲਾ ਸ਼ਾਹ? ਗਰੀਬ ਨਿਵਾਜ ਇਸ ਤਰ੍ਹਾਂ ਤਾਂ ਫਿਰ ਦੇਣ ਵਾਲਾ ਸ਼ਾਹ ਹੋਇਆ। ਤਾਂ ਬਈ ਸੋਮਿਆ ਤੂੰ ਸਾਡਾ ਸ਼ਾਹ ਹੈ, ਤੂੰ ਸਾਡਾ ਸ਼ਾਹ ਹੈ। ਗੁਰੂ ਰਾਮਦਾਸ ਪਾਤਸ਼ਾਹ ਨੇ ਵਰ ਦਿੱਤਾ, ਸੋਮਾ ਸ਼ਾਹ ਵੇ ਪਰਵਾਹ। ਉਹ ਸੋਮਿਆ ਤੂੰ ਸਾਡਾ ਸ਼ਾਹ ਹੈ। ਪਿਆਰੀ ਸਾਧ ਸੰਗਤ, ਫਿਰ ਜਿਸ ਨੂੰ ਗੁਰੂ ਰਾਮਦਾਸ ਪਾਤਸ਼ਾਹ ਸ਼ਾਹ ਕਹਿ ਦੇਵੇ ਉਹ ਰਹਿੰਦੀ ਦੁਨੀਆਂ ਤੱਕ ਸ਼ਾਹ ਹੀ ਅਖਾਵੇਗਾ। ਸਾਧ ਸੰਗਤ ਬੋਲੋ ਸ੍ਰੀ। ਤੇ ਉਸ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਨੇ ਏਡੀਆਂ ਬਖਸ਼ੀਸ਼ਾਂ ਦਿੱਤੀਆਂ, ਆਖਿਆ ਸੋਮਿਆ ਤੇਰੇ ਤੇ ਗੁਰੂ ਨਾਨਕ ਦੀਆਂ ਰਹਿਮਤਾਂ ਹੋਣ, ਜੋ ਕੋਈ ਵੀ ਆ ਕੇ ਤੇਰੇ ਚਰਨਾਂ ਨਾਲ ਛੋ ਜਾਵੇਗਾ ਉਸਦੇ ਪਾਪ ਬਖਸ਼ੇ ਜਾਣਗੇ। ਸੋਮਿਆ ਜੋ ਤੇਰੀ ਨਜ਼ਰ ਥੱਲੇ ਆ ਜਾਵੇਗਾ ਉਸਦਾ ਦਰਗਾਹ ਵਿੱਚ ਕੋਈ ਲੇਖਾ ਨਾ ਪੁੱਛੇਗਾ। ਸੋਮਿਆ ਜਿਸਦੇ ਸਿਰ ਉੱਤੇ ਤੂੰ ਮੇਰ ਭਰਿਆ ਹੱਥ ਰੱਖ ਦੇਵੇਗਾ ਉਸਨੂੰ ਕਿਸੇ ਵਸਤੂ ਦੀ ਕਮੀ ਨਾ ਰਵੇਗੀ। ਸਾਧ ਸੰਗਤ ਬੋਲੋ ਸ੍ਰੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪਣੇ ਇਸ ਪਿਆਰੇ ਸਿੱਖ ਨੂੰ, ਭਾਈ ਸੋਮੇ ਸ਼ਾਹ ਨੂੰ ਬਖਸ਼ੀਸ਼ਾਂ ਦੇ ਕੇ ਨਿਵਾਜ ਰਹੇ ਹਨ। ਪਿਆਰੀ ਸਾਧ ਸੰਗਤ, ਫਿਰ ਗੁਰੂ ਰਾਮਦਾਸ ਪਾਤਸ਼ਾਹ ਨੇ ਸੋਮੇ ਸ਼ਾਹ ਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਪ੍ਰਚਾਰ ਕਰਨ ਵਾਸਤੇ ਥਾਪਿਆ। ਤੇ ਅੱਜ ਵੀ ਗੁਰੂ ਰਾਮਦਾਸ ਪਾਤਸ਼ਾਹ ਦੀ ਇਹ ਦਿੱਤੀ ਹੋਈ ਬਖਸ਼ੀਸ਼ ਦਾਤ, ਇਹ ਸ਼ਾਹ ਪਰਿਵਾਰ ਦੀ ਗੁਰੂ ਰਾਮਦਾਸ ਪਾਤਸ਼ਾਹ ਨੇ ਜੋ ਬਖਸ਼ੀਸ਼ਾਂ ਦਿੱਤੀਆਂ, ਅੱਜ ਵੀ ਇਹ ਸ਼ਾਹ ਪਰਿਵਾਰ ਗੁਰੂ ਨਾਨਕ ਦੇ ਘਰ ਦੇ ਪ੍ਰਚਾਰ ਵਿੱਚ ਲੱਗਿਆ ਹੋਇਆ। ਇਸ ਸ਼ਾਹ ਪਰਿਵਾਰ ਦੇ ਘਰ ਵਿੱਚ ਕੋਈ ਛੋਟਾ ਜਿਹਾ ਬੱਚਾ ਵੀ ਹੁੰਦਾ ਤਾਂ ਲੋਕੀ ਉਹਨਾਂ ਨੂੰ ਵੀ ਸ਼ਾਹ ਜੀ ਕਹਿ ਪੁਕਾਰਦੇ ਹਨ, ਸ਼ਾਹ ਜੀ ਕਹਿ ਕੇ ਸੱਦਦੇ ਹਨ।
ਕਿਉਂਕਿ ਜਿਸ ਨੂੰ ਗੁਰੂ ਰਾਮਦਾਸ ਪਾਤਸ਼ਾਹ ਸ਼ਾਹ ਕਹਿ ਦੇਵੇ ਉਹ ਤਾਂ ਰਹਿੰਦੀ ਦੁਨੀਆ ਤੱਕ ਸ਼ਾਹ ਹੀ ਅਖਾਉਣਗੇ। ਸਾਧ ਸੰਗਤ ਬੋਲੋ ਸ੍ਰੀ। ਇੱਧਰ ਗੁਰੂ ਰਾਮਦਾਸ ਪਾਤਸ਼ਾਹ ਬਖਸ਼ੀਸ਼ਾਂ ਦੇ ਰਹੇ ਹਨ, ਇੱਥੇ ਸੋਮਾ ਸ਼ਾਹ ਚਰਨਾਂ ਨਾਲ ਲਿਪਟਿਆ ਹੋਇਆ। ਉਹ ਗਰੀਬ ਨਿਵਾਜ, ਮੈਂ ਸੰਸਾਰ ਟੋਲਿਆ, ਮੈਂ ਸਾਰਾ ਜਗਤ ਵੇਖ ਲਿਆ, ਗੁਰੂ ਨਾਨਕ ਦੇ ਘਰ ਵਿੱਚ ਸੇਵਾ ਕਰਕੇ ਏਡੀਆਂ ਬਖਸ਼ੀਸ਼ਾਂ ਮਿਲ ਸਕਦੀਆਂ ਹਨ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਤੇਰੇ ਵਰਗਾ ਗੁਰੂ ਰਾਮਦਾਸ ਪਾਤਸ਼ਾਹ ਹੋਰ ਕੋਈ ਨਹੀਂ ਹੈ। ਆ ਮੇਰੇ ਗਰੀਬ ਦੀਆਂ ਥੋੜੀ ਜਿਹੀਆਂ ਕੋਡੀਆਂ ਲੈ ਕੇ ਉਹਦੇ ਬਦਲੇ ਤੂੰ ਮੈਨੂੰ ਦਰਗਾਹੀ ਦਾਤਾਂ ਦੇ ਦਿੱਤੀ, ਨਿਵਾਜ ਦਿੱਤਾ ਮੈਨੂੰ। ਇਹ ਤੇਰੀਆਂ ਹੀ ਬਖਸ਼ੀਸ਼ਾਂ ਹਨ, ਇਹ ਤੇਰੀਆਂ ਹੀ ਵਡਿਆਈਆਂ ਹਨ। ਮੈਂ ਸੰਸਾਰ ਟੋਲਿਆ, ਲੇਕਿਨ ਤੇਰੇ ਵਰਗਾ ਦਾਤਾ ਮੈਨੂੰ ਕਿਤੇ ਨਾ ਮਿਲਿਆ। ਸਾਧ ਸੰਗਤ ਬੋਲੋ ਸ੍ਰੀ। ਪਿਆਰੀ ਸਾਧ ਸੰਗਤ, ਜੋ ਵੀ ਮਨ ਕਰਕੇ ਪਿਆਰ ਸ਼ਰਧਾ ਸਿੱਧਕ ਭਾਵਨਾ ਦੇ ਨਾਲ ਗੁਰੂ ਨਾਨਕ ਦੇ ਦਰ ਦੀ ਸੇਵਾ ਕਰਦਾ ਹੈ, ਉਹ ਦਾਤਾ ਜੋ ਸਭਨਾ ਜੀਆਂ ਦਾ ਦਾਤਾ ਹੈ, ਜਿਹੜੇ ਜੀਵ ਪੱਥਰਾਂ ਵਿੱਚ ਰਹਿ ਰਹੇ ਹਨ, ਵਾਹਿਗੁਰੂ ਰੋਟੀ ਉਹਨਾਂ ਨੂੰ ਵੀ ਦੇ ਰਿਹਾ, ਕਿਆ ਤੈਨੂੰ ਨਾ ਦੇਵੇਗਾ? ਤੂੰ ਡੋਲਣਾ ਛੱਡ ਦੇ, ਭਟਕਣਾ ਛੱਡ ਦੇ। ਤਾਂ ਹੀ ਬਾਬਾ ਜੀ ਕਿਆ ਕਰਦੇ ਸਨ, ਜੇ ਵਾਹਿਗੁਰੂ ਨੇ ਪ੍ਰਬੰਧ ਕਰ ਦਿੱਤਾ ਹੈ ਤੇਰੀ ਰੋਟੀ ਦਾ, ਤਾਂ ਫਿਰ ਤੂੰ ਡੋਲ ਨਹੀਂ, ਭਟਕ ਨਹੀਂ, ਫਿਰ ਬਹਿ ਕੇ ਸਤਸੰਗ ਕਰ, ਨਾਮ ਜਪ। ਜਿਵੇਂ ਜਿਵੇਂ ਨਾਮ ਜਪੇਗਾ ਤੇਰੇ ਪੁੰਨ ਵਧਣਗੇ, ਔਰ ਫਿਰ ਪੁੰਨਾਂ ਦੇ ਸਦਕੇ ਤੈਨੂੰ ਸਾਰੀਆਂ ਖੁਸ਼ੀਆਂ ਬਖਸ਼ੀਸ਼ਾਂ ਗੁਰੂ ਨਾਨਕ ਦੇ ਘਰ ਵਿੱਚੋਂ ਪ੍ਰਾਪਤ ਹੋਣਗੀਆਂ। ਕਿਉਂਕਿ ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਤੇਰੇ ਵਰਗਾ ਹੋਰ ਕੋਈ ਨਹੀਂ, ਤੇਰੇ ਵਰਗਾ ਗੁਰੂ ਨਾਨਕ ਤੂੰ ਹੀ ਹੈ। ਆਹ ਪਿਆਰ ਨੂੰ ਜਪੀਏ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਹਰ ਇੱਕੋ ਦਾਤਾ, ਹਰ ਇੱਕੋ ਦਾਤਾ, ਹਰਿ ਕੋ ਦਾਤਾ, ਹਰਿ ਕੋ ਦਾਤਾ, ਹਰਿ ਕੋ ਦਾਤਾ, ਹਰਿ ਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ, ਹਰਿ ਕੋ ਦਾਤਾ, ਵਾਹਿਗੁਰੂ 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 ਵਾਹਿਗੁਰੂ।
मेरा मैया मेरा मन लाता तोगे सावल सुंदर रामैया मेरा मन लाता तोगे जित कटना मुन्ना उपजे जित कटना मुन्ना उपजे फूट मरे जन सोए सावल सुंदर रामैया मेरा मन लाता तोगे सावल सुंदर रामैया मेरा मन लाता तोगे सावल सुंदर रामैया मेरा मन लाता तोगे जित कटना मुन्ना उपजे जित कटना मुन्ना उपजे फूट मरे जन सोए सावल सुंदर रामैया मेरा मन लाता तोगे सावल सुंदर रामैया रामैया मेरा मन लाता तोगे जित कटना मुन्ना उपजे जित कटना मुन्ना उपजे फूट मरे जन सोए सावल सुंदर रामैया मेरा मन लाता तोगे सावल सुंदर रामैया मेरा मन लाता तोगे।
तेरा मैया मेरा मन लाता तोहे सावल सुंदर रामैया मेरा मन लाता तोहे जित कट नाम नयूप जय जित कट नाम नयूप जय फूट मरे जन सोए सावल सुंदर रामैया मेरा मन लाता तोहे सावल सुंदर रामैया पातशाही दसवीं कवियो बाज बेनती चौपाई अमरी करो हाथ दे रचा पूरन होए चित के इच्छा तब चरणन मन रहे हमारा अपना जान करो व्रत पारा हमरे दुष्ट सब है तुम कावो आप हाथ दे मोए बचावो सुखी बसे मोरो परवारा सेवक सिख सब है कर तारा मोर अच्छा निज कर दे करिए सब रन को आज संगरिए पूरन होए हमारी आशा और भजन के रहे प्यासा तुम्हें छाड़ कोई और ना क्या जो पर चाहो सो तुम ते पाओ सेवक सिख हमारे तारिए जन सत्र हमारे मारिए आप हाथ दे मुझे उभरिए अर्ध काल का त्रास नवरिए जो सदा हमारे पछा यस तुझ जो करियो रचा राख ले मोए राखण हारे साहिब संत साहिब प्यारे दीन बंद दुष्टन के हंदा हो पुरी ततर दस पंता काल पाए ब्रह्मा बप तरा काल पाए सब जो अवतरा काल पाए कर विषण प्रगासा सकल काल का किया तमासा जवन काल जो की शिव कियो वेद राज ब्रह्मा जो थियो जवन काल सब लोक सवारा नमस्कार है ताए हमारा
ਜਮਨ ਕਾਲ ਸਭ ਜਗਤ ਬਣਾਇਓ, ਦੇਵ ਦੈਤ ਜਗ ਛਨਿ ਉਪਜਾਇਓ, ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਨਮਸਕਾਰ ਤਿਸਹੀ ਕੋ ਹਮਾਰੀ, ਸਗਲ ਪ੍ਰਜਾ ਜਿਨੇ ਆਪ ਸਵਾਰ, ਸੇਵਕਨ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋਹਬਤ ਕੀਓ, ਕੱਟ ਕੱਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੇਰ ਪਛਾਣਤ, ਕੀਤੀ ਤੇ ਕੁੰਜਰ ਅਸਤੋਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਭੋਲਾ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ, ਇੱਕ ਇੱਕ ਕੀ ਪੀਰ ਪਛਾਣੈ, ਕੱਟ ਕੱਟ ਕੇ ਪਟ ਪਟ ਕੀ ਜਾਣੈ, ਜਬ ਉਧ ਕਰਖ ਕਰਾ ਕਰ ਤਾਰਾ, ਪ੍ਰਜਾ ਤਰਤ ਤਬ ਦੇ ਅਪਾਰਾ, ਜਬ ਆ ਕਰਖ ਕਰ ਤੋਂ ਕਬ ਜੇਤੇ ਬਦਨ ਸ੍ਰੇਸ਼ਟ ਸਭ ਧਾਰੈ, ਆਪ ਆਪਣੇ ਬੋਝ ਉਤਾਰੈ, ਤੁਮ ਸਭ ਹੀ ਤੇ ਰਹਿਤ ਨਿਰਾਲਮ, ਭੇਦ ਭੇਦ ਅਰਿਆਲਮ, ਨਿਰੰਕਾਰ ਨਿਰਵਕਾਰ ਨਿਰਲੰਬ, ਆਦ ਅਨਿਲ ਅਨਾਦ ਅਸੰਭ, ਤਾਂਕਾ ਮੂੜ ਉਚਾਰਤ ਭੇਦਾ, ਜਾਕੋ ਪੇਵ ਨ ਪਾਪਤ ਭੇਦਾ, ਤਾਂਕੋ ਕਰਪਾਨ ਅਨਮਾਨਿਤ, ਮਹਾ ਮੂੜ ਕਛ ਭੇਦ ਨ ਜਾਣ, ਮਹਾਂ ਦੇਵ ਕੋ ਕਹਿ ਤੂੰ ਸਦਾ ਸ਼ਿਵ, ਨਿਰੰਕਾਰ ਕਾ ਚੇਨਤ ਨੈ ਪੈ, ਆਪ ਆਪਣੀ ਬੁਧ ਹੈ ਜੇਤੀ, ਅਰਗਤ ਭਿੰਨ ਭਿੰਨ ਤੋਇ ਤੇਤੀ, ਤੁਮਰਾ ਲਖਾ ਨ ਜਾਏ ਪਸਾਰਾ, ਕੈ ਕੁਛ ਸਜਾ ਪ੍ਰਥਮ ਸੰਸਾਰਾ, ਏਕੈ ਰੂਪ ਅਨੂਪ ਸਰੂਪਾ, ਅਨੰਤ ਪਇਓ ਰਾਵ ਕੈ ਕੋਪਾ, ਅੰਡਜ ਜੇਰਜ ਸੇ ਤਜ ਕੀਨੀ, ਕੁਛ ਖਾਨ ਬਹੁ ਰਚ ਦੇਨੀ, ਕਹੂੰ ਫੁੱਲ ਰਾਜਾ ਹਵ ਬੈਠਾ, ਸਮਟ ਪਿਓ ਸੰਕਰਿ ਬੈਠਾ, ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦ ਜੁਗਾਦ ਸਰੂਪ ਸੇ ਅੰਭਵ, ਅਵਰ ਇੱਛਾ ਮੇਰੀ ਤੁਮ ਕਰੋ, ਸੁਖਿ ਉਬਾਰਿ ਅਸਿਤ ਸੰਗਰੋ, ਦੁਸ਼ਟ ਜਿਤੇ ਉਠਵਤੇ ਉਤਪਾਤਾ, ਸਗਲ ਮਲੇਸ਼ ਕਰੋ ਰਣ ਕਾਤਾ, ਜੇ ਅਸ ਤੁਜ ਤਵ ਸਰਣੀ ਪਰੈ, ਜਿਨ ਕੈ ਦੁਸ਼ਟ ਦੁਖਤ ਹਵ ਮਰੈ, ਉਰਕ ਜਵਨ ਪਗ ਪਰੇ ਤਿਹਾਰੇ, ਜਿਨ ਕੈ ਤੁਮ ਸੰਕਟ ਸਭ ਤਾਰੇ, ਜੋ ਕਲ ਕੋ ਇੱਕ ਵਾਰ ਧਿਆਇ, ਆਕੇ ਕਾਲ ਨਿਕਟਨੇ ਆਇ ਹੈ, ਰੱਛਾ ਹੋਇ ਤਾਇ ਸਭ ਕਾਲਾ, ਦੁਸ਼ਟ ਅਰਿਸ਼ਟ ਕਰੇ ਤਤ ਕਾਲਾ, ਕਿਰਪਾ ਦ੍ਰਿਸ਼ਟ ਸੰਜਾਇ ਨਿਹਰੋ, ਆਕੇ ਤਾਪ ਤਨਕ ਮੋ ਹਰੋ, ਔਰੇ ਤੂੰ ਸਿੱਧ ਕਰਮ ਸਭ ਹੋਈ, ਦੁਸ਼ਟ ਛਾ ਛੈ ਸਕੇ ਨ ਕੋਈ, ਇੱਕ ਵਾਰ ਜਿਨ ਤੁਮੇ ਸੰਭਾਰਾ, ਕਾਲ ਪਾਸ ਤੇ ਤਾਏ ਜਿਨ ਨਰ ਨਾਮ ਤਿਹਾਰੋ ਕਹਾ, ਦੁਸ਼ਟ ਲੋਕ ਤੇ ਰਹਾ, ਖੜਗ ਕੇ ਤੁਮੈ ਸਰਣ ਤਿਹਾਰੀ, ਆਪੋ ਹੱਥ ਦੇ ਲਿਓ ਬਾਰੀ, ਸਰਬ ਡੋਰ ਮੋ ਸਹਾਈ, ਦੁਸ਼ਟ ਲੋਕ ਤੇ ਲਿਓ ਬਚਾਈ, ਖੜਗ ਕੇ ਤੁਮੈ ਸਰਣ ਤਿਹਾਰੀ, ਆਪੋ ਹੱਥ ਦੇ ਲਿਓ ਬਾਰੀ, ਸਰਬ ਡੋਰ ਮੋ ਸਹਾਈ, ਦੁਸ਼ਟ ਲੋਕ ਤੇ ਲਿਓ। ਰਾਮ ਕਲੀ ਮਹਲਾ ਤੀਜਾ, ਆਨੰਦ ਕੀ ਓਂਕਾਰ। ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਦਾ ਪਾਇਆ ਸਹਿ ਜਿਸੇ ਤੇ ਕਰਮ ਦੀਆਂ ਵਾਰਾਂ, ਰਗ ਰਤਨ ਪਰਵਾਰ ਭਰੀਆਂ ਸਬਦ ਗਾਵਨੇ ਆਈਆਂ, ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ, ਹਰ ਨਾਲ ਰਤ ਮਨ ਮੇਰੇ ਦੁੱਖ ਸਭ ਵਿਸਾਰਣਾ, ਸਵਨਾਂਗ ਲ ਸਮਰਥ ਸਵਾਮੀ ਸੁਖ ਮਨੋ ਵਿਸਾਰੇ, ਮੇਰੇ ਸਰਦਾਰੋ
ਸਾਚੀ ਸਾਹਿਬਾ ਕਿਆ ਨਹੀਂ ਕਰ ਤੇਰੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸੱਚ ਨਾਮ ਮੇਰਾ ਆਧਾਰੋ ਕਰ ਸ਼ਾਂਤ ਸੁਖਮਨ ਆਯੁਸਿਆ ਜੇ ਨਿਛਾ ਸਭ ਪੁਜਾਈਆ ਕਹੇ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ ਸੱਚ ਨਾਮ ਮੇਰਾ ਆਧਾਰੋ ਵਜੇ ਪੰਚ ਦੋ ਤੁਦ ਵਸ ਕੀਤੇ ਕਾਲ ਖੰਡ ਕੁਮਾਰਿਆ ਕਹੇ ਨਾਨਕ ਤੈ ਸੁਖੋ ਅਤ ਕਰਨ ਦਵਾਜੇ ਔਰ ਬ੍ਰਹਮ ਪ੍ਰਪਾਇਆ ਉਤਰੇ ਸਗਲੇ ਵਸੂਰੇ ਸੰਤ ਸਜਣ ਪੈ ਸਰਸੇ ਪੂਰੇ ਗੁਰ ਕੇ ਜਾਣ ਸੁਣਤੇ ਕਹਤੇ ਪਵੇ ਸਤ ਗੁਰੂ ਰਹਾ ਪਰ ਪੂਰੇ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾ ਭੁੱਲਾ ਚੁੱਕਾਂ ਦੀ ਕਿਵਾਂ ਬਖਸ਼ਣੀ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੁਕਰਾਨਾ ਸ਼ੁਕਰਾਨਾ ਕਰੇ ਸ਼ੁਕਰਾਨਾ ਸਿਰ ਤਰ ਮਨ ਕਰੇ ਸ਼ੁਕਰਾਨਾ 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 ਜੈ ਗੁਰੂ ਜੀ ਕੀ ਅਬ ਹਮ ਮੰਤਰ ਜਾਪ ਕਰੇਂਗੇ
शिव जी सदा Shiva.
ਜੈ ਗੁਰੂ ਜੀ ਕੀ। ਜਗ